जैन शादी यारी ने ओ यारा तेरी यारी ने साडे दिल नु कुंडिया पाया वे तेरी यारी ने साडे दिल नु कुंडिया पाया वे यारा तेरी यारी ने साडे दिल नु कुंडिया पाया साडे दिल नु कुड़िया पाया वे यारा तेरी यारी ने साडे दिल नु कुड़िया पाया यारा तेरी यारी ने साडे दिल नु कुड़िया पाया वे साडे दिल नु कुंडिया पाया वे जैन शादी यारी ने साडे दिल नु कुंडिया पाया जैन शादी यारी ने साडे दिल नु कुंडिया पाया मैं ता मन दिया नहीं तेरे बेच दी औका मैं ता मन दिया नहीं तेरे बेच दी औका मैं ता मन दिया नहीं तेरे बेच दी औका मैं ता मन दिया नहीं तेरे बेच दी औका मैं ता मंग दिया नहीं तेरे मेच दी औकात खुश रखे जेड़ी तेनू कोई पल्ले नहीं सौगात मैं ते मन दिया मैं मन दिया कि मैं तेरिया मैं तेरिया मैं तेरिया मैं ते कहनी है कि मैं तेरी है पर जब तक तू नहीं कहता कि तू मेरी है उदों तक मैं किदां मन्ना कि मैं तेरी है मेरे कहण नाल गल नहीं हो बणनी गल तेरे आ मुकाया मुकनी हाय मैं ते कहां तेरी तू दी आंख मेरी पीची होई तेरी जुल्फ दे पेच दिया झाड़ू टोकरी वालड़ी समझ मैनू वे कदों आख दी तुसां दे मेच दिया झाड़ू टोकरी वाली समझ मैनू वे कदों आख दी तुसां दे मेच दिया तेरा नाम गुजर गुजरान मेरा ना कुछ पल्ले ना कुछ वेच दिया ऐवें लोग मैनू सरदार आखण मैं ता मंगती सजण दे देश दिया मैं ते मन दी है नहीं तेरे मन दी है नहीं तेरे वेच दी औका मन दी है नहीं तेरे वेच दी औका मन दी है नहीं तेरे वेच दी औका खुश रख जे तेनू कोई पल्ले नहीं सौगा खुश रख जे तेनू कोई पल्ले नहीं सौगा खुश रख जे खुश रख दे तेनु कोई पल्ले नहीं सौगा हूं नहीं भावे सी ने भावे तोरो देवी तंग साडे दिल नु कुंडिया पाया वे तेरी यारी ने साडे दिल नु कुंडिया पाया वे यारा तेरी यारी ने साडे दिल नु कुंडिया पाया वे
ਕਿੰਨਾ ਤੈਨੂੰ ਕਿੰਨਾ ਤੇਰੇ ਕਿੰਨਾ ਤੇਰੇ ਪਿਆਰ ਵਿੱਚ ਮੈਂ ਜਾਗਿਆ ਤੇਰੇ ਪਿਆਰ ਵਿੱਚ ਜਾਗਿਆ ਕਿੰਨਾ ਤੇਰੇ ਪਿਆਰ ਵਿੱਚ ਮੈਂ ਜਾਗਿਆ ਕਿੰਨਾ ਤੇਰੇ ਪਿਆਰ ਵਿੱਚ ਮੈਂ ਜਾਗਿਆ ਚੰਦ ਕੋਲ ਪੁੱਛ ਲੈ ਸਿਤਾਰਿਆਂ ਤੋਂ ਪੁੱਛ ਲੈ ਤੇਰੇ ਪਿਆਰ ਵਿੱਚ ਮੈਂ ਜਾਗਿਆ ਚੰਦ ਕੋਲ ਪੁੱਛ ਲੈ ਸਿਤਾਰਿਆਂ ਤੋਂ ਪੁੱਛ ਲੈ ਤੇਰੇ ਪਿਆਰ ਵਿੱਚ ਮੈਂ ਜਾਗਿਆ ਚੰਦ ਕੋਲ ਪੁੱਛ ਲੈ ਸਿਤਾਰਿਆਂ ਤੋਂ ਪੁੱਛ ਲੈ ਸਜਣਾ ਵੇ ਮੈਂ ਚਾਹੁੰਦਾ ਵਾ ਕਿੰਨਾ ਤੈਨੂੰ ਸਜਣਾ ਵੇ ਮੈਂ ਚਾਹੁੰਦਾ ਵਾ ਕਿੰਨਾ ਤੈਨੂੰ ਸਜਣਾ ਵੇ ਮੈਂ ਚਾਹੁੰਦਾ ਵਾ ਕਿੰਨਾ ਤੈਨੂੰ ਸੋਹਣਿਆ ਵੇ ਮੈਂ ਚਾਹੁੰਦਾ ਵਾ ਕਿੰਨਾ ਤੈਨੂੰ ਸੋਹਣਿਆ ਵੇ ਮੈਂ ਚਾਹੁੰਦਾ ਵਾ ਕੱਲੇ ਕੱਲੇ ਕੋਲੋਂ ਭਾਵੇਂ ਸਾਰਿਆਂ ਤੋਂ ਪੁੱਛ ਲੈ ਸੋਹਣਿਆ ਵੇ ਮੈਂ ਚਾਹੁੰਦਾ ਵਾ ਕੱਲੇ ਕੱਲੇ ਕੋਲੋਂ ਭਾਵੇਂ ਸਾਰਿਆਂ ਤੋਂ ਪੁੱਛ ਲੈ ਸੋਹਣਿਆ ਵੇ ਮੈਂ ਚਾਹੁੰਦਾ ਵਾ ਕੱਲੇ ਕੱਲੇ ਕੋਲੋਂ ਭਾਵੇਂ ਸਾਰਿਆਂ ਤੋਂ ਪੁੱਛ ਲੈ ਕਿੰਨਾ ਤੇਰੇ ਪਿਆਰ ਵਿੱਚ ਮੈਂ ਜਾਗਿਆ ਤੇਰੇ ਪਿਆਰ ਵਿੱਚ ਮੈਂ ਜਾਗਿਆ ਤੇਰੇ ਪਿਆਰ ਵਿੱਚ ਮੈਂ ਜਾਗਿਆ ਤੈਨੂੰ ਸੋਹਣਿਆ ਵੇ ਮੈਂ ਚਾਹੁੰਦਾ ਵਾ ਕਿੰਨਾ ਤੈਨੂੰ ਸੋਹਣਿਆ ਵੇ ਮੈਂ ਚਾਹੁੰਦਾ ਵਾ ਕਿੰਨਾ ਤੈਨੂੰ ਸੋਹਣਿਆ ਵੇ ਮੈਂ ਚਾਹੁੰਦਾ ਵਾ ਕੱਲੇ ਕੱਲੇ ਕੋਲੋਂ ਭਾਵੇਂ ਸਾਰਿਆਂ ਤੋਂ ਪੁੱਛ ਲੈ ਕਿੰਨਾ ਤੈਨੂੰ ਸੋਹਣਿਆ ਵੇ ਮੈਂ ਚਾਹੁੰਦਾ ਵਾ ਕੱਲੇ ਕੱਲੇ ਕੋਲੋਂ ਭਾਵੇਂ ਸਾਰਿਆਂ ਤੋਂ ਪੁੱਛ ਲੈ ਕਿੰਨਾ ਤੈਨੂੰ ਸੋਹਣਿਆ ਵੇ ਮੈਂ ਚਾਹੁੰਦਾ ਵਾ ਕੱਲੇ ਕੱਲੇ ਕੋਲੋਂ ਭਾਵੇਂ ਸਾਰਿਆਂ ਤੋਂ ਪੁੱਛ ਲੈ ਤੇਰਾ ਨਾਮ ਆਵੇ ਉੱਥੇ ਪਹੁੰਚ ਜਾਣਾ ਵਾ ਜਿੱਥੇ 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 ਤੇਰਾ ਨਾਮ ਆਵੇ ਉੱਥੇ ਪਹੁੰਚ ਜਾਣਾ ਜਿੱਥੇ ਤੇਰਾ ਨਾਮ ਆਵੇ ਉੱਥੇ ਪਹੁੰਚ ਜਾਣਾ ਵਾ ਤੇਰਾ ਨਾਮ ਆਵੇ ਉੱਥੇ ਪਹੁੰਚ ਜਾਵਾਂ ਨਾਮ ਆਵੇ ਉੱਥੇ ਪਹੁੰਚ ਜਾਣਾ ਵਾ ਤੇਰਾ ਨਾਮ ਆਵੇ ਉੱਥੇ ਪਹੁੰਚ ਜਾਵਾਂ ਮੈਂ ਜ਼ਿੰਦਗੀ ਦੇ ਖਾਬ ਜ਼ਿੰਦਗੀ ਚ ਖਾਬ ਬਸ ਤੇਰੇ ਹੀ ਸਜਾਣਾ ਵਾ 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 ਕਿੰਨੀ ਵਾਰੀ ਵਾਜਾਂ ਤੈਨੂੰ ਮੈਂ ਮਾਰੀਆਂ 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 ਗਲੀਆਂ ਤੋਂ ਪੁੱਛ ਲੈ ਚੁਬਾਰਿਆਂ ਤੋਂ ਪੁੱਛ ਲੈ ਗਲੀਆਂ ਤੋਂ ਪੁੱਛ ਲੈ ਚੁਬਾਰਿਆਂ ਤੋਂ ਪੁੱਛ ਲੈ ਤੇ ਤਰ ਜਾ ਕੇ ਇਹ ਦਿੱਤੀਆਂ
साडे दिल नू कुंडियां लाइयां ने बच के जरा वाहेगुरु पली करे मेरे पीर सत्य पातशाह इस पंजाब नू बुरियां नजरां तो बचा के रखे। पंजाब बड़े माड़े हालातों चो लंघ रहे। एक बड़ा बड़ा वीर बड़ा प्यारा स्टार जिन्हें छोटी उम्र दे विच पंजाब दा नाम पूरी दुनिया दे विच कायम किया सिद्धू मूसेवाला। बहुत माड़ी घटना हुई है। पंजाबी पंजाबी नूं मारी जांदा ना ते तरक्की कितना करूंगा पंजाब कितना तरक्की करूंगा यार। बहुत घट लोग इदां दे पैदा होंदे जिहड़े छोटी उम्र दे विच वड्डियां वड्डियां पैड़ा करके जांदे आ। कनेडा च स्टडी कनेडा दी पी आर वर्ल्ड फेमस नाम यूट्यूब दा सब तो हाईएस्ट रैंकर बंदा और उस उम्र दे विच एम एल ए शिप भी इलेक्शन भी लड़ ली कंट्रोवर्सीज भी हो गई झगड़े भी हो गए लड़ाइया भी हो गई तो मौत नूं भी गल ला लिया तो मौत भी ऐसी जिहड़ी जिन्हें पूरे दुनिया नूं हिला के रख दिया। मौत मरना तो सब ने ही है भाई आप कड़ा किले किले थे किसी ने अगे किसी ने पिछे तुर जाना सब ने पर मौत भी विलक्षण होनी चाहिए पता लगे कोई गया दुनिया तो। वो माँ बाप धन ने जिन्ह ने उस सिद्धू मूसेवाले ने पैदा किया मेरा सल्यूट है। सतगुरां अगे अरदास करते हैं कि इस पंजाब नूं बुरियां नजरां तो बचावे मालिक सच्चे पातशाह अपनी गोद च अपनी निघी गोद दे विच लैके रखे। दसवें पातशाह साहब श्री गुरु गोबिंद सिंह जी महाराज चमकौर साहब की गढ़ी चों पंजां प्यारां दा हुक्म मन के माछीवाड़ दे जंगलां च पहुँचते हैं। एक दरख्त का सारा लेंदे ते अख लग जाती है। जंगल दियां हवावां तेज वगदियां ने पत्ते खड़खड़ करदे है जंगल कोलों बर्दाश्त नहीं हुंदा। खुदा अगे दुआ करदा मैनूं जुबान दे मैं इन्हां पत्तियां नूं हवावां नूं दस सकां कि अज मेरे वेड़े कौण आया। हवावो अज मेरे वेड़े दो जहां दा मालिक आया। अज तेज ना वगो पत्तियो अज खड़खड़ ना करो कितें मेरे महबूब दी इस संत सिपाही दी बाजां वाले माही दी नींद दे विच खलल ना पै जा। हाय वो जंगल दसदा कौन है कितों है की करके आया है। एक एक लाइन गौर ना सुनना जी। जंगल माछीवाड़े दा बेनती करे हवावां छीवाड़े दा बेनती करे हवावां जंगल माछीवाड़े दा बेनती करे हवावां ए कोई आम मुसाफिर नहीं ए कोई आम मुसाफिर नहीं संत महान सुता है। आड़ा शोर ना करो मेरा आड़ा शोर ना करो मेरा रहमान सुताए। जंगल माछीवाड़े दा बेनती करे हवा मामू क्या बात यार ताड़ियां भी जावे दे वास्ते कितनी सोहनी दस्तार सज रही है। मेरी फोटो खिंच बहुत दस्तारा वाले सिर नहीं चुकाते होंगे कभी है क्या बात है। इदा की जो तरबियत बच्चे की करा ना वो मावा धन ने जड़ी अपने बच्चों को इदा पाल दी है। मावां नूं ही कुछ करना पैना है।
ਇਹ ਮਾਵਾਂ ਨੂੰ ਟੀਵੀ ਸੀਰੀਅਲ ਛੱਡਣੇ ਪੈਣੇ ਆ। ਹਾਂਜੀ ਸਾਸ ਵੀ ਕਵੀ ਬਹੂ ਸੀ, ਛੱਡਣੇ ਪੈਣੇ, ਕਸੌਟੀ ਪਤਾ ਨਹੀਂ ਕਿਹੜੇ ਕਿਹੜੇ, ਇਹ ਸੋਟੀ ਚੱਕਣੀ ਪੈਣੀ ਇਹਨਾਂ 'ਤੇ ਬੱਚਿਆਂ 'ਚ ਨਾਗਿਨ। ਇਹ ਮਾਵਾਂ ਨੂੰ ਕੁਛ ਕਰਨਾ ਪੈਣਾ। ਅਗਰ ਚਾਹਤੇ ਹੋ ਕਿ ਨੇਕ ਹੋ ਬੱਚੇ, ਅਗਰ ਚਾਹਤੀ ਹੋ ਮਾਏ ਕਿ ਨੇਕ ਹੋ ਬੱਚੇ, ਦੁੱਧ ਆਪਣਾ ਪਿਲਾਓ ਅਲੀ ਅਲੀ ਕਰਕੇ। ਹਾਂ ਉਹ ਬਾਬੇ ਦਾ ਨਾਂ ਲੈ ਕੇ ਦੁੱਧ ਪਿਲਾਇਆ ਕਰੋ ਪੁੱਤਰ, ਬਾਬਿਆਂ ਵਰਗੇ ਬਣਨੇ ਫਿਰ ਦੇਖਿਓ। ਮਾਂ ਦੀ ਗੱਲ ਕਰੂੰਗਾ ਇਸ ਤੋਂ ਬਾਅਦ। ਜੰਗ ਕਰਦਾ ਆਇਆ ਏ ਇਹ ਕੋਈ ਸੰਤ ਸਿਪਾਹੀ ਏ, ਜੰਗ ਕਰਦਾ ਆਇਆ ਏ ਇਹ ਕੋਈ ਸੰਤ ਸਿਪਾਹੀ ਏ, ਚਿਹਰੇ ਤੋਂ ਝਲਕ ਰਿਹਾ ਇਹਦੇ ਨੂਰ ਇਲਾਹੀ ਏ, ਚਿਹਰੇ ਤੋਂ ਝਲਕ ਰਿਹਾ ਇਹਦੇ ਨੂਰ ਇਲਾਹੀ ਏ, ਹੈ ਲਿਬਾਸ ਫਕੀਰੀ ਦਾ ਸ਼ੋਰ ਨਾ ਕਰਿਓ ਮੇਰਾ ਮਹਿਮਾਨ ਸੁਤਾਏ, ਹਾਰਾ ਸ਼ੋਰ ਨਾ ਕਰਿਓ ਮੇਰਾ ਮਹਿਮਾਨ ਸੁਤਾਏ, ਜੰਗਲ ਮਾਛੀ ਵਾਲੇ ਦਾ ਬੇਨਤੀ ਕਰੇ ਹਵਾਵਾਂ ਨੂੰ, ਮਾਣ ਵਧਾਇਆ ਇਸ ਰੱਬ ਦੇ ਪਿਆਰੇ ਨੇ ਮੇਰਾ ਮਾਣ ਵਧਾਇਆ ਏ, ਕਰ ਚੋੜਾ ਵਾਏ ਦੀ ਕਰ ਚੋੜਾ ਵਾਏ ਦੀ ਵਧੀ ਸ਼ਾਨ ਸੁਤਾਏ, ਹਾੜਾ ਸ਼ੋਰ ਨਾ ਕਰਿਓ ਮੇਰਾ ਮਹਿਮਾਨ ਸੁਤਾਏ, ਸ਼ੋਰ ਨਾ ਕਰਿਓ ਮੇਰਾ ਮਹਿਮਾਨ ਸੁਤਾਏ, ਜੰਗਲ ਮਾਛੀ ਵਾਲੇ ਦਾ ਬੇਨਤੀ ਕਰੇ ਹਵਾਵਾਂ ਨੂੰ, ਜੰਨਤ ਬਣ ਗਿਆ ਸਰਦਾਰ ਮੈਂ ਜੰਗਲ ਸੀ ਹੁਣ ਜੰਨਤ ਬਣ ਗਿਆ, ਦਸਮੇਸ਼ ਸ਼ਹਿਨਸ਼ਾਹ ਦੇ ਪੈਰਾਂ ਵਿੱਚ ਖੜ ਗਿਆ, ਦਸਮੇਸ਼ ਸ਼ਹਿਨਸ਼ਾਹ ਦੇ ਪੈਰਾਂ ਵਿੱਚ ਖੜ ਗਿਆ, ਪੂਰੀ ਸਿੱਖ ਕੌਮ ਦੀ ਜੋਰ ਨਾ ਕਰਿਓ ਮੇਰਾ ਮਹਿਮਾਨ ਸੁਤਾਏ, ਹਾੜਾ ਸ਼ੋਰ ਨਾ ਕਰਿਓ ਮੇਰਾ ਮਹਿਮਾਨ ਸੁਤਾਏ। ਇੱਕ ਨਵਾਂ ਕਲਾਮ ਆ ਰਿਹਾ ਮੇਰਾ ਦਸਵੇਂ ਪਾਤਸ਼ਾਹ ਜੀ ਦਾ, ਉਹਦੀਆਂ ਵੀ ਚੰਦ ਲੈਣਾ ਤੁਹਾਡੇ ਸਾਹਮਣੇ ਸ਼ੇਅਰ ਕਰਦਾ। ਜਦੋਂ ਚਮਕੌਰ ਸਾਹਿਬ ਦੀ ਗੜੀ ਦੇ ਵਿੱਚੋਂ ਕੋਈ ਗੁਜ਼ਰਦਾ ਤੇ ਅੱਜ ਵੀ ਚਮਕੌਰ ਸਾਹਿਬ ਦੀ ਗੜੀ ਆਵਾਜ਼ਾਂ ਮਾਰਦੀ ਹੈ, ਆਓ ਗੁਰੂ ਦੇ ਸਿੰਘ ਹੋਣ ਵਾਲਿਓ ਆਓ ਮੇਰੇ ਕੋਲ ਆਓ ਤੁਹਾਨੂੰ ਦੱਸਾਂ
कि मेरी हिक ते की कुछ होया, की कुछ मैं बर्दाश्त किया, थानू दसा मैं इन्ना सौखा नहीं जिन्ना तुसी समझ बैठे हो। तुहानू सिक्खी सौखी मिल गई होनी, सिक्खी सौखी मिल गई होनी, पर जिन्हां दी बदौलत मिली उन्होंने पुछ के देखो तो उन्होंने अपने अपने पिंडे ते की कुछ हंडाया। इस करके बच्चे देख के मैंने खुशी हुई, इन्हां बच्चों गुरु से लड़ लाओ, इन्हां बच्चों पीरां से लड़ लाओ, इन्हां गुरु ग्रंथ साहब से लड़ लाओ, गुरबाणी से लड़ लाओ, जे पंजाब नूं बचाउणा है। नहीं तो कदे कोई पंजाबी बोलता बच्चा थियाउणा नहीं थानू इत्थे। अज भी आस्ट्रेलिया, कनेडा, इंग्लैंड, अमेरिका उत्थे दे बच्चे अपने दादे नूं इह सवाल करदे ने कि इह पंजाब किहो जिहा पंजाब है, दादा जी दी तूं गल करदा किहो जिहा पंजाब है, असीं नहीं जाणा इहो जिहे पंजाब दे विच। इह बच्चे गल कह रहे ने, साढ़े बच्चे जिहड़े बाहर बैठे, असीं नहीं जाणा पंजाब च। पर एक दिन ऐसा होगा कि तुहानूं जवानी थिउणी नहीं पंजाब च, कल्ले खेत ही होणगे ते कंधां नूं देख देख के रोया करोगे सारे जी, इत्थे साडी औलाद हुंदी सी कदी। गड़ी चमकौर दी कहिंदी है, गड़ी चमकौर आवाज़ां ते मारदी, गड़ी चमकौर दी आवाज़ां ते मारदी, दासतां सुनावा दसम अवतार दी, दासतां सुनावा दसम अवतार दी। भाई जी पानी च नाउल दो यार, गल थोड़े लिए थानू गल कह रहे हैं, गल सिर्फ चार लेना कहनी है। गड़ी चमकार दी आवाज़ां पे मार दी, गड़ी चमकार दी आवाज़ां पे मार दी, दासतां सुनावा दसम अवतार दी, दासतां सुनावा दसम अवतार दी। पर्दा गवाही एथे बूटा बूटा काहीदा, पर्दा गवाही एथे बूटा बूटा काहीदा, सौखा ने सफर नावा ओए बाजा बार माहीदा, सौखा ने सफर नावा बाजा बार माहीदा, सौखा ने सफर सौखा नहीं सफर नवाजवाले माही, जंगल माछी वाले दा बेनती करे हवा मानू, एक आम सब हाड़ा शोर ना करो, मेरा मेहमान सुता तुहानूं इस गल का माण होना चाहिए। मैनू तो बड़ा माण है, एक मुसलमान घराने च पैदा होकर मैं गुरु साहिबाना की गल करदा, मैं बड़ा प्राउड फील होंदा, बड़ा माण महसूस करदा मैं, ते तुहानूं भी होना चाहिए ये माण। दूजा गला रखो, फेस साफ करना है, ये मेरे तो भी ज्यादा गर्म है। क्या गिफ्ट लग
ਜੋ ਬਾਈ ਜੀ ਕਿਆ ਪਿਆਰ ਹੈ ਯਾਰ ਕਿਆ ਮੁਹੱਬਤ ਹੈ ਬਾਈ ਕੀ ਨਾਮ ਹੈ ਕਾਕਾ ਸਿੰਘ ਕਿੱਥੋਂ ਆਇਆ ਵੀਰੇ ਮੂਣਕ ਤੋਂ ਆਇਆ ਮੇਰਾ ਭਰਾ ਕਾਕਾ ਸਿੰਘ ਜ਼ੋਰਦਾਰ ਤਾੜੀਆਂ ਯਾਰ ਕਿਆ ਮੁਹੱਬਤ ਲਵ ਯੂ ਵੀਰੇ ਆਪਣੇ ਬੈਡਰੂਮ 'ਚ ਲਾ ਕੇ ਰੱਖਣਾ ਸਪੈਸ਼ਲ ਮੈਂ ਤੇਰੀ ਯਾਦਗਾਰ ਹਮੇਸ਼ਾ ਹੀ ਯਾਦਾਂ ਮੇਰੇ ਨਾਲ ਰਹਿਣਗੀਆਂ ਚੜ੍ਹਦੀ ਕਲਾ ਬਖਸ਼ਿਸ਼ ਕਰੇ ਤੈਨੂੰ ਸੁਣ ਸੋਹਣੀ ਫੋਟੋ ਬਣਾਈ ਹੈ ਹਾਂਜੀ ਸੋਹਣੇ ਬੰਦਿਆਂ ਦੀ ਫੋਟੋ ਤੇ ਬਣੇ ਸੋਹਣੀ ਤੇ ਜੇ ਸਾਡੇ ਵਰਗਿਆਂ ਦੀ ਸੋਹਣੀ ਫੋਟੋ ਬਣੇ ਤੇ ਫਿਰ ਵਾਹ ਕਮਾਲ ਹੀ ਹੋ ਜਾਂਦੀ ਗੱਲ ਹੈ ਜ਼ਿਆਦਾ ਤਾੜੀ ਹੋਣੀ ਚਾਹੀਦੀ ਹੈ ਜੀ ਥੈਂਕ ਯੂ ਵੀਰੇ ਥੈਂਕ ਯੂ ਖੁਸ਼ ਰਹੋ ਆ ਜਾ ਤੂੰ ਵੀ ਆ ਜਾ ਮਾਲਵੇ ਦਾ ਰੰਗ ਹੈ ਬਾਈ ਮੈਂ ਖੁਦ ਮਲਵਈ ਹਾਂ ਮਲੇਰਕੋਟਲਾ ਸ਼ਹਿਰ ਹੈ ਮੇਰਾ ਮਤੋਈ ਪਿੰਡ ਹੈ ਮੈਂ ਖੁਦ ਮਾਲਵੇ ਦਾ ਮੈਂ ਸ਼ੋਅ ਭਾਵੇਂ ਦੁਆਬੇ 'ਚ ਜ਼ਿਆਦਾ ਲਾਉਣਾ ਪਰ ਅੱਜ ਮਾਲਵੇ 'ਚ ਖੜਾ ਅਤੇ ਮਾਲਵੇ ਦੀ ਗੱਲ ਕਰਨਾ ਮੇਰਾ ਹੱਕ ਬਣਦਾ ਮਾਲਵੇ ਦੀ ਗਾਇਕੀ ਮਾਲਵੇ ਦਾ ਅੰਦਾਜ਼ ਸਾਡੇ ਨਜ਼ਰ ਕਰ ਰਿਹਾ ਆ
ਇੱਕੋ ਦੀ ਘਰਵਾਲੀ ਹੈ, ਗਰੀਬ ਪਰਿਵਾਰ ਹੈ, ਮਿਡਲ ਕਲਾਸ ਫੈਮਿਲੀ ਹੈ। ਉਹ ਬੰਦਾ ਜਿਹੜਾ ਹੈ ਉਹ ਰੱਬ ਰੱਬ ਕਰਨ ਵਾਲਾ ਹੈ, ਰੱਬ ਰੱਬ ਕਰਨ ਵਾਲਾ ਹੈ, ਪਰ ਘਰ ਦੀਆਂ ਜ਼ਰੂਰਤਾਂ ਹੁੰਦੀਆਂ। ਘਰਵਾਲੀ ਰੋਜ਼ ਕਹਿੰਦੀ ਤੇ ਕਿਤੇ ਤੂੰ ਮਾੜਾ ਮੋਟਾ ਤਾਂ ਕਿਤੇ ਕਮਾਉਣ ਜਾ, ਆਪਣੇ ਤੇ ਬੱਚੇ ਭੁੱਖੇ ਮਰ ਜਾਣਗੇ, ਤੂੰ ਕਿਤੇ ਤੇ ਕਮਾਉਣ ਜਾ। ਉਹ ਰੱਬ ਰੂਪ ਹੁੰਦਾ ਹੈ, ਸੁਣਦਾ ਰਹਿੰਦਾ ਹੈ, ਸੁਣਦਾ ਰਹਿੰਦਾ, ਰੱਬ ਤੇ ਡੋਰੀਆਂ ਛੱਡੀ ਬੈਠਾ, ਰੱਬ ਤੇ ਡੋਰੀਆਂ ਛੱਡੀ ਬੈਠਾ। ਪਰ ਜਿਹਦੀਆਂ ਡੋਰੀਆਂ ਰੱਬ ਤੇ ਹੋਣ, ਉਸ ਘਰ ਦੇ ਵਿੱਚ ਦੇਰ ਹੋ ਸਕਦੀ ਹੈ, ਹਨੇਰ ਨਹੀਂ ਹੋ ਸਕਦਾ। ਜਦੋਂ ਦੋ ਚਾਰ ਦਿਨ ਦਸ ਦਿਨ ਲੰਘੇ, ਘਰਵਾਲੀ ਨੇ ਤਾਂ ਉਹਨੂੰ ਘਰ ਦਾ ਫਿਕਰ ਹੈ, ਚੁੱਲ੍ਹੇ ਦਾ ਫਿਕਰ ਹੈ, ਰਸੋਈ ਦਾ ਫਿਕਰ ਹੈ, ਬੱਚਿਆਂ ਨੂੰ ਖਾਣ ਨੂੰ ਦੇਣਾ ਹੈ। ਤੇ ਜਦੋਂ ਉਹ ਰੋਜ਼ ਕਹਿੰਦੀ ਹੈ, ਰੋਜ਼ ਕਹਿੰਦੀ ਹੈ, ਰੋਜ਼ ਕਹਿੰਦੀ ਹੈ, ਤੇ ਇੱਕ ਦਿਨ ਕਹਿੰਦਾ ਚੱਲ ਠੀਕ ਹੈ ਅੱਜ ਮੈਂ ਦਿਹਾੜੀ ਕਰਨ ਚੱਲਾਂ, ਦੇਖਦਾ ਜੇ ਕਿਤੋਂ ਕੰਮ ਮਿਲ ਗਿਆ। ਤੇ ਘਰੋਂ ਦਿਹਾੜੀ ਦਾ ਬਹਾਨਾ ਲਾ ਕੇ ਸ਼ਹਿਰ ਤੋਂ ਦੂਰ ਇੱਕ ਜੰਗਲ 'ਚ ਚਲਾ ਗਿਆ ਤੇ ਸਾਰਾ ਦਿਨ ਸਵੇਰ ਤੋਂ ਲੈ ਕੇ 8 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਉਹ ਜੰਗਲ ਦੇ ਵਿੱਚ ਹੀ ਗੁਜ਼ਾਰ ਦਿੱਤਾ। ਤੇ ਜਦੋਂ 5 ਵਜੇ ਤੇ ਦੇਖਿਆ ਕਿ ਹੁਣ ਦਿਹਾੜੀਦਾਰਾਂ ਦੇ ਘਰ ਨੂੰ ਜਾਣ ਦਾ ਸਮਾਂ ਹੋ ਗਿਆ, ਘਰ ਆ ਗਿਆ। ਆ ਕੇ ਘਰਵਾਲੀ ਨੂੰ ਕਹਿੰਦਾ ਮੈਂ ਦਿਹਾੜੀ ਕਰ ਆਇਆ ਵੰਗਾਂ 'ਚ। ਹਾਂਜੀ ਸਰ, ਸੁਣਾਓ ਮਿਹਰਬਾਨੀ, ਸੁਣਾਉਣਾ ਇਸ ਤੋਂ ਬਾਅਦ। ਆਜਾ ਆਜਾ ਉੱਪਰ ਆਜਾ, ਫੋਟੋ ਖਿੱਚਣੀ। ਕਹਿੰਦੇ ਡੈਡੀ ਕਹਿੰਦੇ ਤੇਰਾ ਇਹ ਬਾਪੂ ਨੂੰ ਕਿੰਨਾ ਚਾਹ ਦੇਖ ਆਪਣੇ ਪੁੱਤ ਦਾ। ਆਹਾ ਬਾਪੂ ਕਹਿੰਦਾ, ਵੀਰ ਕਹਿੰਦਾ, ਕਹਿੰਦਾ ਕਹਿੰਦਾ ਮੇਰਾ ਪੁੱਤ ਬੋਲਦਾ ਨਹੀਂ, ਜ਼ੁਬਾਨ ਹੈ ਨਹੀਂ, ਤੇ ਮੇਰਾ ਦਿਲ ਕਹਿੰਦਾ ਕਿ ਇਹਦੀਆਂ ਅੱਖਾਂ ਬੋਲਦੀਆਂ, ਇਹਦੀਆਂ ਅੱਖਾਂ ਬੋਲਦੀਆਂ, ਇਹਦਾ ਅੰਗ ਅੰਗ ਬੋਲਦਾ, ਜੇ ਜ਼ੁਬਾਨ ਨਹੀਂ ਬੋਲਦੀ ਤਾਂ ਕੀ ਹੋਇਆ। ਹਾਂ, ਉਹ ਮਜ਼ਦੂਰੀ ਕਰਕੇ ਵਾਪਸ ਆ ਗਿਆ। ਘਰਵਾਲੀ ਕਹਿੰਦੀ ਪੈਸੇ ਦਿਹਾੜੀ ਲਾ ਕੇ ਆਇਆ, ਝੂਠ ਬੋਲ ਦਿੱਤਾ। ਕਹਿੰਦਾ ਮਾਲਕ ਮੇਰਾ ਬੜਾ ਚੰਗਾ, ਉਹ ਕਹਿੰਦਾ ਉਹਨੇ ਕੱਲ੍ਹ ਨੂੰ ਮੈਨੂੰ ਫਿਰ ਦਿਹਾੜੀ 'ਤੇ ਬੁਲਾ ਲਿਆ, ਕਹਿੰਦਾ ਕੱਲ੍ਹ ਨੂੰ ਇਕੱਠੇ ਲੈ ਜਾਵੀਂ। ਦੂਜੇ ਦਿਨ ਫਿਰ ਚਲਾ ਗਿਆ, ਦੂਜੇ ਦਿਨ ਫਿਰ ਚਲਾ ਗਿਆ ਸ਼ਹਿਰ ਤੋਂ ਦੂਰ ਉਸੇ ਜੰਗਲ 'ਚ ਜਾ ਕੇ ਫਿਰ ਬੈਠ ਗਿਆ, ਸਾਰਾ ਦਿਨ ਗੁਜ਼ਾਰ ਦਿੱਤਾ, ਸ਼ਾਮ ਨੂੰ 5 ਵਜੇ ਵਾਪਸ ਆ ਗਿਆ। ਅੱਗੇ ਫਿਰ ਘਰਵਾਲੀ ਕਹਿੰਦੀ ਪੈਸੇ ਕਿੱਥੇ, ਫਿਰ ਝੂਠ ਬੋਲ ਦਿੱਤਾ, ਬੜਾ ਹੀ ਚੰਗਾ ਮੇਰਾ ਮਾਲਕ, ਉਹਨੇ ਮੈਨੂੰ ਤੀਸਰੇ ਦਿਨ ਵੀ ਰੋਜ਼ਗਾਰ ਤੇ ਰੱਖ ਲਿਆ, ਕੱਲ ਨੂੰ ਸਵੇਰੇ ਫਿਰ ਜਾਣਾ, ਕਹਿੰਦਾ ਮੈਂ ਇਕੱਠੇ ਹੀ ਦੇ ਦੂੰ। ਜਦੋਂ ਤੀਜੇ ਦਿਨ ਗਿਆ ਨਾ ਸ਼ਾਮ ਨੂੰ 5 ਵਜੇ, ਸੋਚ ਹੀ ਪੈ ਗਿਆ ਯਾਰ 3 ਦਿਨ ਹੋ ਗਏ ਝੂਠ ਬੋਲਦੇ ਨੂੰ, ਅੱਜ ਕਿਹੜਾ ਝੂਠ ਬੋਲੂਗਾ, ਕਿਤੇ ਘਰਵਾਲੀ ਪੁੱਛ ਨਾ ਲਵੇ ਵੀ ਲੈ ਮੈਨੂੰ ਲੈ ਕੇ ਚੱਲ ਤੇਰੇ ਮਾਲਕ ਕੋਲ, ਮੈਂ ਗੱਲ ਕਰਕੇ ਆਉਂਦੀ ਹਾਂ, ਕਿਉਂ ਨਹੀਂ ਤੈਨੂੰ ਪੈਸੇ ਦਿੰਦਾ, ਆਪਣੇ ਘਰ 'ਤੇ ਰੋਟੀ ਨਹੀਂ ਪੱਕਣ ਨੂੰ ਕੁਛ, ਪਾਣੀ ਆਪਣੇ ਘਰ ਨਹੀਂ, ਰੋਟੀ ਆਪਣੇ ਘਰ ਨਹੀਂ, ਤੂੰ ਕਹਿੰਦਾ ਕੱਲ੍ਹ ਨੂੰ ਦੇ ਦੂੰ, ਪਰਸੋਂ ਦੇ ਦੂੰ। ਹੁਣ ਸੋਚੀ ਆਉਂਦਾ, ਸੋਚਦਾ ਆ ਰਿਹਾ ਘਰ ਨੂੰ ਕਿ ਚਲੋ ਘਰ 'ਤੇ ਜਾਣਾ ਹੀ ਹੈ। ਜਦੋਂ ਘਰ ਦੇ ਵਿੱਚ ਦਾਖਲ ਹੋਇਆ ਤਾਂ ਕੀ ਦੇਖਦਾ ਕਿ ਘਰਵਾਲੀ ਰਸੋਈ ਦੇ ਵਿੱਚ ਬੈਠੀ ਸਬਜ਼ੀ ਬਣਾ ਰਹੀ ਹੈ। ਹਾਂ, ਸਬਜ਼ੀ ਬਣਾ ਰਹੀ ਹੈ। ਤੇ ਜਦੋਂ ਰਸੋਈ ਦੇ ਵਿੱਚ ਦਾਖਲ ਹੋਇਆ ਤਾਂ ਆਟਾ ਵੀ ਪਿਆ, ਚੌਲ ਵੀ ਪਏ ਨੇ, ਸਬਜ਼ੀਆਂ ਵੀ ਪਈਆਂ ਨੇ, ਦਾਲਾਂ ਵੀ ਪਈਆਂ, ਘੀ ਵੀ ਪਿਆ, ਤੇਲ ਵੀ ਪਿਆ। ਘਰਵਾਲੇ ਨੂੰ ਪੁੱਛਦਾ ਇਹ ਕੌਣ ਦੇ ਕੇ ਗਿਆ, ਇਹ ਕਿੱਥੋਂ ਆ ਗਿਆ। ਘਰਵਾਲੀ ਕਹਿੰਦੀ ਤੇਰਾ ਮਾਲਕ ਬੜਾ ਹੀ ਚੰਗਾ, ਹਾਏ ਹਾਏ ਤੇਰਾ ਮਾਲਕ ਬੜਾ ਹੀ ਚੰਗਾ, ਉਹਨੇ ਭੇਜੇ ਸੀ ਬੰਦੇ, ਤੇਰੇ ਮਾਲਕ ਨੇ ਬੰਦੇ ਭੇਜੇ, ਆ ਸਮਾਨ ਰੱਖ ਕੇ ਰਸੋਈ 'ਚ ਮੈਨੂੰ ਜਾਂਦੇ ਹੋਏ ਕਹਿਣ ਲੱਗੇ। ਜਦੋਂ ਘਰੋਂ ਜਾਣ ਲੱਗੇ ਕਹਿੰਦੇ ਭੈਣੇ ਤੇਰੇ ਘਰ ਵਾਲੇ ਨੂੰ ਕਹੀ, ਉਹਦੇ ਮਾਲਕ ਨੇ ਕਿਹਾ ਸਾਡੀ ਮਜ਼ਦੂਰੀ ਕਰਨਾ ਬੰਦ ਨਾ ਕਰੇ, ਅਸੀਂ ਉਹਦੀ ਮਿਹਨਤ ਕਦੀ ਬੰਦ ਨਹੀਂ ਕਰਾਂਗੇ। ਉਹਦੀ ਮਜ਼ਦੂਰੀ ਕਰਿਆ ਕਰੋ,
ਉਹ ਰੱਖਦਾ ਹੀ ਨਹੀਂ ਹੱਕ ਕਿਸੇ ਦਾ। ਪਰ ਮਜ਼ਦੂਰੀ ਕਰਨ ਵਾਲਾ ਹੋਵੇ ਬੰਦਾ, ਇਹ ਨਾ ਹੋਵੇ ਕਿ ਘਰੋਂ ਕਹਿ ਕੇ ਜਾਵੇ ਮੈਂ ਕੰਮ ਤੇ ਚੱਲਿਆ ਤੇ ਸਾਰਾ ਦਿਨ ਠੇਕੇ ਤੇ ਗੁਜ਼ਾਰ ਕੇ ਆ ਜਾਵੇ ਤੇ ਸ਼ਾਮ ਨੂੰ ਪਊਗੇ ਦੇ ਪੈਸੇ ਮੰਗੇ ਕਿਸੇ ਕੋਲੋਂ ਕਿ 20 ਰੁਪਏ ਘੱਟ ਦਿਆ ਵੀਰੇ। ਮਜ਼ਦੂਰੀ ਹੋਵੇ ਤੇ ਉਹਦੀ ਹੋਵੇ, ਇਸੇ ਕਰਕੇ ਫਕੀਰ ਕਹਿੰਦੇ ਨੇ ਕੋਈ ਬਣ ਕੇ ਬਾਦਸ਼ਾਹ ਵੇਖੇ, ਕੋਈ ਬਣ ਕੇ ਬਾਦਸ਼ਾਹ ਵੇਖੇ, ਬਣ ਕੇ ਬਾਦਸ਼ਾਹ ਵੇਖੇ, ਬਾਦਸ਼ਾਹ ਵੇਖੇ, ਬਣ ਕੇ ਬਾਦਸ਼ਾਹ ਵੇਖੇ, ਬਣ ਕੇ ਬਾਦਸ਼ਾਹ ਵੇਖੇ, ਓਏ ਬਾਗ ਫਕੀਰਾਂ ਦੇ ਕੋਈ ਬਣ ਕੇ ਬਾਦਸ਼ਾਹ ਵੇਖੇ, ਓਏ ਬਾਗ ਫਕੀਰਾਂ ਦੇ ਕੋਈ ਬਣ ਕੇ ਬਾਦਸ਼ਾਹ ਵੇਖੇ, ਓਏ ਬਾਗ ਫਕੀਰਾਂ ਦੇ ਸਾਰੀ ਸੰਗਤ ਤੁਸੀਂ ਵੀ ਆਪਣੀ ਹਾਜ਼ਰੀ ਲਵਾ ਸਕਦੇ ਹੋ ਮੇਰੇ ਨਾਲ, ਗਰਮੀ ਬਹੁਤ ਹੈ, ਜੇ ਤੁਸੀਂ ਹਾਜ਼ਰੀ ਲਵਾਓਗੇ ਥੋੜਾ ਮੇਰਾ ਵਜ਼ਨ ਘਟ ਜੂਗਾ। ਪਿਛਲੇ ਲਾੜੀਆਂ ਵਜਾ ਕੇ ਇੱਕ ਵਾਰੀ ਮੇਰੇ ਨਾਲ ਸਾਰੀਆਂ ਭੈਣਾਂ ਸਾਰੇ ਮੇਰੇ ਵੀਰ ਕੋਈ ਬਣ ਕੇ ਬਾਦਸ਼ਾਹ ਵੇਖੇ, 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 ਝੌਂਪੜੀ ਪਾਈ ਹੈ, ਬਾਹਰ ਦੀਵਾ ਬਲਦਾ, ਇੱਕ ਕੁੱਤਾ ਬੈਠਾ। ਸ਼ਾਹ ਸਿਕੰਦਰ ਬਾਦਸ਼ਾਹ ਜਿਹੜਾ ਦੁਨੀਆਂ ਦਾ ਬਾਦਸ਼ਾਹ ਰਿਹਾ, ਜਿਹਦੇ ਰਾਜ ਦੇ ਵਿੱਚ ਕਹਿੰਦੇ ਕਹਿੰਦੇ ਸੂਰਜ ਨਹੀਂ ਛਿਪਦਾ ਸੀ, ਪੂਰੀ ਦੁਨੀਆਂ ਨੂੰ ਸਰ ਕਰਨ ਵਾਲਾ ਇੱਕੋ ਹੀ ਬਾਦਸ਼ਾਹ ਸ਼ਾਹ ਸਿਕੰਦਰ ਬਾਦਸ਼ਾਹ। ਪਰ ਇਹ ਵੀ ਸੱਚ ਹੈ, ਜਦੋਂ ਦੁਨੀਆਂ ਤੋਂ ਗਿਆ, ਦੁਨੀਆਂ ਤੋਂ ਜਾਣ ਤੋਂ ਪਹਿਲਾਂ ਆਪਣੇ ਸਿਪਾਹੀਆਂ ਨੂੰ ਕਹਿਣ ਲੱਗਿਆ, ਆਪਣੇ ਘਰਦਿਆਂ ਨੂੰ ਕਹਿਣ ਲੱਗਿਆ ਕਿ ਜਦ ਮੈਂ ਮੇਰਾ ਜਨਾਜ਼ਾ ਲੈ ਕੇ ਜਾਵਾਂ ਨਾ ਤਾਂ ਮੇਰੇ ਦੋਨੋਂ ਹੱਥ ਜਨਾਜ਼ੇ ਤੋਂ ਬਾਹਰ ਕੱਢ ਦਿਓ, ਮੇਰੇ ਦੋਨੋਂ ਹੱਥ ਕਫਨ ਤੋਂ ਬਾਹਰ ਕੱਢ ਦਿਓ। ਸ਼ਾਹ ਸਿਕੰਦਰ ਨੇ ਪੁੱਛਣ ਲੱਗੇ ਬਾਦਸ਼ਾਹ ਸਲਾਮਤ ਕਿਉਂ, ਇਹਦਾ ਕੀ ਮਤਲਬ ਹੈ? ਬਾਦਸ਼ਾਹ ਬਿਮਾਰ ਹੈ, ਆਖਰੀ ਸਾਹਾਂ ਤੇ ਹੈ। ਕਹਿਣ ਲੱਗਿਆ ਤਾਂ ਕਿ ਦੁਨੀਆਂ ਨੂੰ ਪਤਾ ਲੱਗ ਜਾਵੇ ਓਏ ਕਿ ਦੁਨੀਆਂ ਜਿੱਤਣਾ ਸਭ ਕੁਛ ਨਹੀਂ ਹੁੰਦਾ, ਪਰਮਾਤਮਾ ਨੂੰ ਜਿੱਤਣਾ ਸਭ ਕੁਛ ਹੁੰਦਾ ਹੈ। ਸ਼ਾਹ ਸਿਕੰਦਰ ਖਾਲੀ ਹੱਥ ਆਇਆ ਸੀ ਤੇ ਖਾਲੀ ਹੱਥ ਚੱਲਿਆ ਹੈ। ਸ਼ਾਹ ਸਿਕੰਦਰ ਬਾਦਸ਼ਾਹ ਸ਼ਿਕਾਰ ਖੇਡਦਾ ਫਿਰਦਾ, ਆਪਣੇ ਲਸ਼ਕਰ ਤੋਂ ਜੁਦਾ ਹੋ ਗਿਆ। ਲਸ਼ਕਰ ਕਿਸੇ ਹੋਰ ਪਾਸੇ ਚਲਾ ਗਿਆ, ਸ਼ਾਹ ਸਿਕੰਦਰ ਇਕੱਲਾ ਰਹਿ ਗਿਆ ਜੰਗਲ ਦੇ ਵਿੱਚ। ਸ਼ਾਮ ਹੋਈ, ਰਸਤਾ ਲੱਭਦਾ ਫਿਰਦਾ, ਕਦੇ ਘੋੜਾ ਕਿਸੇ ਪਾਸੇ ਦੌੜਾ ਦਿੰਦਾ, ਕਦੇ ਘੋੜਾ ਕਿਸੇ ਪਾਸੇ ਦੌੜਾ ਦਿੰਦਾ। ਸ਼ਾਹ ਸਿਕੰਦਰ ਨੂੰ ਪਿਆਸ ਵੀ ਲੱਗੀ, ਜਦੋਂ ਸ਼ਾਮ ਹੋਈ ਤਾਂ ਕੀ ਦੇਖਿਆ ਕਿ ਦੂਰ ਇੱਕ ਚਿਰਾਗ ਬਲਦਾ ਨਜ਼ਰ ਆਇਆ, ਦੂਰ ਇੱਕ ਚਿਰਾਗ ਬਲਦਾ ਨਜ਼ਰ ਆਇਆ, ਉਧਰ ਨੂੰ ਘੋੜਾ ਦੌੜਾ ਦਿੱਤਾ। ਕੀ ਦੇਖਦਾ? ਬਾਹਰ ਚਿਰਾਗ ਬਲਦਾ, ਝੌਂਪੜੀ ਦੇ ਅੰਦਰ ਫਕੀਰ ਬੈਠਾ ਹੈ, ਬਾਹਰ ਦਰਵਾਜ਼ੇ ਤੇ ਕੁੱਤਾ ਬੈਠਾ ਹੈ, ਧੂਣਾ ਚੱਲ ਰਿਹਾ, ਪਾਣੀ ਦਾ ਇੰਤਜ਼ਾਮ ਜ਼ਰੂਰ ਹੈ। ਪਰ ਜਦੋਂ ਬਾਦਸ਼ਾਹ ਅੱਗੇ ਜਾਣ ਲੱਗਿਆ ਤਾਂ ਮਨ 'ਚ ਖਿਆਲ ਆਇਆ, ਇਸ ਕੁੱਤੇ ਨੂੰ ਨਹੀਂ ਪਤਾ ਕਿ ਤੂੰ ਬਾਦਸ਼ਾਹ, ਇਸ ਕੁੱਤੇ ਨੂੰ ਨਹੀਂ ਪਤਾ ਕਿ ਤੂੰ ਸ਼ਾਹ ਸਿਕੰਦਰ ਹੈ, ਇਹ ਨਾ ਹੋਵੇ ਕਿਤੇ ਤੈਨੂੰ ਕੱਟ ਲਵੇ, ਤੈਨੂੰ ਵੱਢ ਲਵੇ। ਜਦੋਂ ਝੌਂਪੜੀ ਦੇ ਨੇੜੇ ਜਾ ਕੇ ਨਾ ਫਾਰਸੀ ਦੇ ਵਿੱਚ ਕਹਿੰਦਾ
ਕਹਿੰਦਾ ਦਰੇ ਦਰਵੇਸ਼ਾਂ ਸਗਨਾ ਆਇਤ ਉੱਚੀ ਆਵਾਜ਼ ਚ ਕਹਿੰਦਾ ਦਰੇ ਦਰਵੇਸ਼ਾਂ ਦਰਵੇਸ਼ ਦੇ ਦਰ ਤੇ ਸਗ ਕੁੱਤਾ ਨਾ ਆਇਤ ਕੁੱਤੇ ਨੂੰ ਆਇਤ ਕਿਉਂ ਕੀਤਾ ਹੋਇਆ ਫਕੀਰ ਦੇ ਦਰ ਤੇ ਕੁੱਤੇ ਦਾ ਕੀ ਕੰਮ ਹੈ ਬਾਦਸ਼ਾਹ ਕਹਿੰਦਾ ਫਕੀਰ ਦੇ ਦਰ ਤੇ ਕੁੱਤੇ ਦਾ ਕੀ ਕੰਮ ਹੈ ਅੱਗੋਂ ਫਕੀਰ ਸੋਚਦੇ ਅੰਦਰ ਬੈਠਾ ਕਹਿੰਦਾ ਕਿ ਦੁਨੀਆਂ ਦਾ ਬਾਦਸ਼ਾਹ ਆ ਗਿਆ ਤੇ ਮੇਰੇ ਕੁੱਤੇ ਤੇ ਇਤਰਾਜ਼ ਕਰ ਰਿਹਾ ਹੈ ਮੇਰੇ ਕੁੱਤੇ ਤੇ ਇਤਰਾਜ਼ ਕਰ ਰਿਹਾ ਹੈ ਅੰਦਰ ਬੈਠਾ ਫਕੀਰ ਕਹਿੰਦਾ ਕਹਿੰਦਾ ਬਾਬ ਆਇਤ ਹੋਣਾ ਚਾਹੀਏ ਕਹਿੰਦਾ ਹੋਣਾ ਚਾਹੀਦਾ ਸ਼ਾਹ ਸਿਕੰਦਰ ਕਹਿੰਦਾ ਕਿਉਂ ਫਕੀਰ ਜਵਾਬ ਦਿੰਦਾ ਕਹਿੰਦਾ ਇਸ ਕਰਕੇ ਕਿ ਤੇਰੇ ਵਰਗਾ ਦੁਨੀਆਂ ਦਾ ਕੁੱਤਾ ਮੇਰੇ ਦਰ ਤੇ ਨਾ ਆ ਜਾਵੇ ਇਸ ਕਰਕੇ ਕੁੱਤੇ ਦਾ ਇਲਾਜ ਕੁੱਤੇ ਨਾਲ ਰੱਖਿਆ ਹੋਇਆ ਕੋਈ ਬਣ ਕੇ ਬਾਦਸ਼ਾਹ ਵੇਖਿਆ ਬਾਈ ਨੇ ਹੁਣ ਕੰਮ ਦੀ ਗੱਲ ਕੀਤੀ ਹੈ ਕਦੋਂ ਤਾਂ ਹੋਰ ਹੀ ਗੱਲਾਂ ਕਰੀ ਜਾਂਦੀ ਵੈਸੇ ਵੀ ਸ਼ਾਮ ਹੋਣ ਲੱਗੀ ਜਦੋਂ ਪੀਣ ਦੀ ਗੱਲ ਕੀਤੀ ਤੇ ਕਿੰਨੀ ਮੁਸਕਰਾ ਪਿਆ ਦੇਖੋ ਪਿੱਛੇ ਤੱਕ ਮੇਰੀ ਨਿਕਲ ਜਾਂਦੀ ਬਾਬਾ ਤੁਹਾਡੇ ਤੇ ਕਿਰਪਾ ਕਰੇ ਕਿਹੜੇ ਪੀਣ ਦੀ ਗੱਲ ਕਰਦਾ ਵੀਰੇ ਇਹ ਜਿਹੜੀ ਮੋੜਾਂ ਤੇ ਮਿਲਦੀ ਹੈ ਨਾ ਮੈਂ ਹਮੇਸ਼ਾ ਤੁਹਾਡੇ ਹੱਕ ਦੀ ਗੱਲ ਕਰੂੰਗਾ ਇਹਨਾਂ ਦੇ ਹੱਕ ਦੀ ਗੱਲ ਨਹੀਂ ਕਰਨਾ ਮੈਨੂੰ ਪਤਾ ਕਿੰਨਾ ਤੰਗ ਕਰਦੇ ਆ ਕਿਸਾਨ ਕਿੰਨੀ ਵਾਰ ਰੋਟੀ ਗਰਮ ਕਰਨੀ ਪੈਂਦੀ ਹੈ ਸਾਡੀਆਂ ਭੈਣਾਂ ਹਾਂ ਮੈਂ ਕਿਹੜੇ ਕਿਹੜੀ ਸ਼ਰਾਬ ਦੀ ਗੱਲ ਕਰਦਾ ਸ਼ਰਾਬ ਕਿਹੜੀ ਹੈ ਜੀ ਮੇਰੇ ਕਿੰਨੇ ਬਜ਼ੁਰਗ ਬੈਠੇ ਹੈ ਕਿੰਨੇ ਬਜ਼ੁਰਗ ਬੈਠੇ ਹੈ ਕਿਹੜੀ ਸ਼ਰਾਬ ਹੈ ਅਕਤ ਤੂਰਾ ਸੁਰਾਪਾਨ ਉਤਰ ਜਾਣ ਪਰਵਾਤ ਸਤਿਗੁਰੂ ਰਵਿਦਾਸ ਮਹਾਰਾਜ ਲਿਖਦੇ ਨੇ ਰਵਿਦਾਸ ਮਦੁਰਾ ਕਿਆ ਪੀਜੀਏ ਜੋ ਚੜੇ ਚੜੇ ਉਤਰਾਏ ਆ
ਕਿਹੜੀ ਸ਼ਰਾਬ ਹੈ? ਸ਼ਰਾਬ ਵੀ ਦੱਸੂਗਾ ਕਿਹੜੀ ਹੈ ਤੇ ਸਵਾਦ ਵੀ ਆਊਗਾ ਤੁਹਾਨੂੰ ਪੂਰਾ। ਆ ਦੇਖਿਓ ਹੁਣ ਸ਼ਰਾਬ ਕਿਹੜੀ ਹੈ, ਨਾ ਇਹ ਸੰਤਰੇ ਦੀ ਨਾ ਇਹ ਮਾਲਟੇ ਦੀ, ਨਾ ਇਹ ਸੰਤਰੇ ਦੀ ਨਾ ਇਹ ਮਾਲਟੇ ਦੀ, ਨਾ ਅੰਗੂਰਾਂ ਦੇ ਵਿੱਚੋਂ ਖਿਚਾਈ ਹੋਈ ਹੈ, ਨਾ ਵਿਸਕੀ ਬਰਾਂਡੀ ਤੇ ਨਾ ਦੇਸੀ, ਨਾ ਲੰਡਨ ਦੇ ਵਿੱਚੋਂ ਮੰਗਾਈ ਹੋਈ ਹੈ, ਮੇਰੇ ਪੀਰਾਂ ਨੇ ਆਪ ਤਿਆਰ ਕਰਕੇ, ਪੀਰਾਂ ਨੇ ਆਪ ਤਿਆਰ ਕਰਕੇ, ਪੀਰਾਂ ਨੇ ਆਪ ਤਿਆਰ ਕਰਕੇ, ਮੋਹਰ ਦਰਬਾਰ ਦੀ ਲਾਈ ਹੋਈ ਹੈ, ਨਜ਼ਰਾਂ ਚੋਂ ਪੀ ਕੇ ਜੀਵਨ ਦੇ, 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 ਫਿਰ ਹੋ ਮਾਰਿਆ ਫੱਟ ਸੀਵਨ ਦੇ, ਫਿਰ ਹੋ ਮਾਰਿਆ ਫੱਟ ਸੀਵਨ ਦੇ, ਹੋ ਮਾਰਿਆ ਫੱਟ ਸੀਵਨ ਦੇ, ਹੋ ਮਾਰਿਆ ਫੱਟ ਸੀਵਨ ਦੇ। ਇਹਨਾਂ ਦੇ ਠੇਕੇ ਕਿਹੜੇ ਆ, ਇਹਨਾਂ ਫਕੀਰਾਂ ਦੇ ਠੇਕੇ ਕਿਹੜੇ ਆ?